नंगा लोचक चालिया था दिसे खरा डरावना कारी हो गए पछो तावना ਸਤਿ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
अरदास एक ओंकार श्री वाहेगुरु जी की फतेह वाह श्री भगवती जी की पाशी दसवीं प्रसन्न भगवती सुनाया चरणिया दे चढ़े तन अरन तिराग पर द्वारन की सेवा जी को बाजे की त्या धर्म नि हारया सिखी सदन के साथ स्वासा नाल निभाई त्या शहीद सिंह सिंहिया प्रेम भगवती पुत्र कमाई दा ध्यान कर कलदा जी बोल जी सतगुरु दे महान ते पावन पंज तखत सरबत गुरुद्वारियां गुरधामां दा ध्यान कर कलदा जी बोल जी दसवां सरबत खालसा जी की अरदास है जी सरबत खालसा जी को वाहिगुरु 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 जी दे आवे जी ते आम काज का सर्व सुख होवै जहां जहां खालसा जी साहिब तहां तहां रशिया दे आज दे सिख फतेह पुरख की पैर पंथ के जय श्री साहब जी सहाय खालसा जी के बोल वाले खालसा जी बोलो जी सिखां सिखी दान के सदा रह दान कबीक दान विसाह दान भरोसा दान दाना सिर दान नाम दान श्री अमृतसर साहब के दर्शन शनान चौकियां झंडे बुंगे जुगो जुग अटल धर्म का जयकार खालसा जी बोलो जी वाहिगुरु वाहिगुरु सिखां दा मानीवा मत जी मत पाता रखा आप अकाल गुरु ਜੇ ਅਕਾਲ ਪੁਰਖ ਸਾਹਿਬ ਜੀ ਆਪ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਹਨੀ ਮਾਣਿਆਂ ਦੇ ਮਾਨ ਸਤਿਗੁਰੂ ਨਿਤਾਣਿਆਂ ਦੇ ਦਾਨ ਨੇ ਹੋਗਿਆਂ ਦੀ ਔਰ ਨੇ ਆਸਰਿਆਂ ਦੇ ਆਸਰੇ ਸੱਜੇ ਪਿਤਾ ਧਾਨ ਅਤੇ ਬੇਅੰਤ ਬੇਅੰਤ ਮਾਇਆ ਉਦਾਸ ਪੇਟਾ ਹਾਜ਼ਰ ਹੋਈ ਸਿੱਖ ਪੰਥ ਦੇ ਖਜ਼ਾਨੇ ਮਜ਼ਬੂਤ ਕਰਨੇ ਦੇਸਾਂ ਪ੍ਰਦੇਸਾਂ ਵਿੱਚ ਸਹਾਇਤਾ ਕਾਰੋਬਾਰਾਂ ਚ ਵਾਧੇ ਖੁੱਲੇ ਖਜ਼ਾਨੇ ਬਖਸ਼ ਕਰਨੇ ਕਮਾਈਆਂ ਚ ਬਰਕਤਾਂ ਪਾਉਣੀਆਂ ਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਕਰਨਾ ਪਿਆਰੇ ਪਿਆਰੇ ਬੱਚਿਆਂ ਦੇ ਸੀਸ ਤੇ ਮਿਹਰ ਭਰਿਆ ਰਹਿਮ ਭਰਿਆ ਰੱਖਣਾ ਵੱਡੀ ਵੱਡੀ ਆਰਜੂ ਮਾਤਾ ਪਿਤਾ ਦੇ ਆਗਿਆਕਾਰੀ ਸਪੁੱਤਰ ਬਣਾਉਣੇ ਦੇਸ਼ ਕੌਮ ਦੀ ਸੇਵਾ ਗੁਰਸਿੱਖੀ ਜੀਵਨ ਦੀਆਂ ਦਾਤਾਂ ਵਿਦਿਆ ਦੀਆਂ ਦਾਤਾਂ ਬਖਸ਼ ਕਰਕੇ ਬੱਚਿਆਂ ਨੂੰ ਕਿਰਤਾਰਥ ਕਰਨਾ ਹਰ ਪ੍ਰਕਾਰ ਸਹਾਇਤਾ ਕਰਨੀ ਕਰੋ ਕਿਰਪਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰਕੇ ਸੇਵਕ ਪਰਿਵਾਰ ਆਈਆਂ ਹੋਈਆਂ ਸੰਗਤਾਂ ਨੂੰ ਕਿਰਤਾਰਥ ਕਰੋ ਹੁਕਮਨਾਮੇ ਤੇ ਚੱਲਣ ਤੇ ਆਗਿਆ ਬਖਸ਼ਿਸ਼ ਕਰੋ ਤੇ ਸੰਤ ਪਿਆਰੇ ਮਿਲੋ ਜਿਨ੍ਹਾਂ ਦੇ ਮਿਲਦਿਆਂ ਆਪ ਜੀ ਦਾ ਪਵਿੱਤਰ ਨਾਮ ਜਿੱਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੀ ਸਰਬਾਰ ਹੋਏ ਸਭ ਮਿਲੈ ਕੀ ਬਜੇ ਸ਼ਰਨ ਜੋ ਹੋਰੇ Thank you.
Yeah.
हुक्म
किए मन पाव दे राह पीड़े के जावड़ा नंगा लोचक चालिया था दिसे खरा डरावना कारियो पछो तावना
जो अपनी गोद में बैठ के अमृतमय कीर्तन सरवण करते हाँ तो जिथे अपने मन को इसका तरवासा मिलता है उत्थे जाने वाले प्रति भी ये जो भावना है वो पहुँचती है। कीर्तन अते अंतम अरदास विच आप सारे जुड़ बैठे हाँ लुधियाने शहर दियाँ बहुत सारिया धार्मिक जथेबंदियां समाजिक जथेबंदियां राजनीतिक जथेबंदियां इस परिवार के नाल क्योंकि एक लंबे समय को इस परिवार के नाल अपने भी साथ है जिथे कि ये बाबू गुलाब सिंह उन्होंने परिवार प्रकाश करके सरदार सुरजीत सिंह जी ये सारे ही इस स्थान के नाल जुड़ा हुआ परिवार है गोत्रा श्री गुरु कलगीधर सिंह साहब के नाल तो जिथे लुधियाने शहर दियाँ बहुत सारिया जथेबंदियां पहुंचिया ने धार्मिक जथेबंदियां राजनीतिक जथेबंदियां भी सिरमौर साढ़े पास पहुंचे ने और समुचा सहगत परिवार जो है सतगुरां की बड़ी बख्शिश है गुरु घर के नाल जुड़ा हुआ परिवार सतगुरां की बख्शिश है तो सीधे परिवार के नाल हमदर्दी प्रकट करने वास्ते जिथे मैं पहले भी बेनती की है कि लुधियाने शहर दियाँ बहुत सारिया समुचिया जथेबंदियां बाबा अमरदास दास जी गुरद्वारा बाबा श्री चांदपुर महला तो उन्होंने वालों भी शोक मता पहुँचा है श्री सतपाल जी गुसाई सबका कैबिनेट मंत्री उन्होंने वालों भी शोक मता पहुँचा है लुधियाना आटा चक्की एसोसीएशन वालों शोक मता पहुँचा है ज्ञान स्थल मंदिर वालों भी शोक मता पहुँचा है इस पावन स्थान वालों गुरद्वारा श्री गुरु कलगीधर सिंह सभा वालों जिथे समुची प्रबंधक कमेटी परिवार के नाल हमदर्दी प्रकट करने वास्ते पहुँचे ने उत्थे सरदार गुरमीत सिंह जी और सरदार संतोख सिंह जी थाणा वो सारे परिवार के नाल हमदर्दी प्रकट करने वास्ते पहुँचे ने सुजान सिंह स्टेट एसोसीएशन वालों भी शोक मता पहुँचा है सरदार गुरप्रीत गुरप्रीत सिंह जी थाणा सबका कौंसलर सरदार रणजीत सिंह जी सीबिया श्री रकेश प्राशर जी संजय कपूर जी ओम प्रकाश जी जत्रा कौंसलर सरदार मनिंदर सिंह जी सरदार सुरिंदर सिंह जी लीडर ए डी सी पी वो भी परिवार के नाल हमदर्दी प्रकट करने वास्ते पहुँचे ने सरदार गुरमिंदर सिंह जी बत्रा मीरन शाह सेवा सोसायटी वालों शोक मता पहुँचा है जी श्री विजय गाबा जी सरदार गुरमिंदर सिंह जी शैंकी कौंसलर सरदार हरजीत सिंह जी जिदी ट्रैवल फलौर तो चेचे तौर पर परिवार के नाल हमदर्दी प्रकट करने वास्ते पहुँचे ने जी बाल गोपाल गौशाला दर्शन लाल जी लड्डू परिवार के नाल शोक मता लैके पहुँचे ने श्री संजीव तलवाड़ जी MLA साहब उन्होंने वालों भी शोक मता पहुँचा है गुरद्वारा भाई नारायण सिंह भीर सिंह उस पावन स्थान की कमेटी वालों भी शोक मता पहुँचा है मोदपुरा शॉल एसोसीएशन वालों भी शोक मता पहुँचा है होर भी मैं कई बार नाम लिखने रह जाते हैं सारिया संत परिवार के नाल जिते हमदर्दी प्रगट करने वास्ते पहुँचिया ने उत्थे सतगुरों के पावन चरणों में हमने आप अरदास बेनती योगनी करनी है गुरु बख्शिश करे रहमत करे क्योंकि आप संतान की एक मन एक चित होकर की अरदास जिथे सतगुरों के चरणों में प्रवान हो गए उस पिछड़े हुई आत्मा सतगुरु सदैव काल ही अपने चरणों में निवास बख्शन पिछे परिवार को सहला पाणा मनन का बख्श बख्शन इतनिया बेनतियां प्रवान करने की परिवार वालों बेनती है कि आप जी ने कृपा करनी है चाह लंगर तैयार ने उस छक के जाने की कृपालता करनी जी भाई साहब जी को बेनती करा कि आनंद साहब के पाठ कर उपरंत अरदास बेनती जुड़ी है जी इस पावन स्थान की मर्यादा है जो प्राणी चले जाता है गुरु घर वालों सिरपाओ दस्तार असीस बख्शिश की जाती है तो मैं बेनती करा बेटा वे बेटे सरदार इंद्रजीत सिंह उन्होंने प्यो परिवार जो दस्तार है गुरु महाराज जी के मत्था टेक के इस पावन स्थान के प्रधान सरदार गुरमीत सिंह जी मुख सेवादार उन्होंने बेनती है कि वह दस्तार देंगे सरदार इंद्रजीत सिंह जी उन्होंने बेनती है कि आप मत्था टेक के जो दस्तार है संगत वालों असीस बख्शिश करे सतगुरु जिथे उस पिछड़ी आत्मा सतगुरु सदीप काल ही अपने चरणों में निवास बख्शे पिछे परिवार को भाणा मनन का बल बख्शे
ਉਹ ਵੀ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਪਹੁੰਚੇ ਨੇ ਜੀ, ਉਹਨਾਂ ਦਾ ਵੀ ਬਹੁਤ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਗੁਰੂ ਬਖਸ਼ਿਸ਼ ਕਰੇ, ਆਓ ਅਰਦਾਸ ਵਿੱਚ ਆਪਾਂ ਜਿੱਥੇ ਜੁੜਨਾ ਹੈ। ਸੰਮਤ ਸਾਹਾ ਲਿਖਿਆ, ਮਿਲ ਕਰ ਪਾਓ ਤੇਲ, ਦੇਹੋ ਸਜਨ ਅਸੀਂ ਸੜੀਆਂ, ਜੋ ਹੋਵੇ ਸਾਹਿਬ ਸਿਮੇ। ਮਹਲਾ ਤੀਜਾ, ਆਨੰਦ ਓਂਕਾਰ ਸਤਿਗੁਰ ਪ੍ਰਸਾਦ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਦੇ ਆਵੇ ਜਿੱਥੇ ਆਮ ਕਾਂਤ ਦਾ ਸਰਬਸੁਖ ਹੈ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਸ਼ੀਆ ਦੇ ਆਜ ਦੇਸ਼ ਦੀ ਫਤਿਹ ਤੁਰਕ ਕੀ ਪੈ ਪੰਥ ਕੇ ਜੇ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੀ ਬੋਲ ਵਾਲੇ ਖਾਲਸਾ ਜੀ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾ ਰਹਿ ਦਾਨ ਕਬੀਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਆਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਕੀ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਸਿੱਖਾਂ ਦਾ ਮਾਨੀਵਾ ਮਤਿ ਜੀ ਮਤਿ ਪਾਤਾ ਰਾਖਾ ਆਪ ਅਕਾਲ ਪੁਰਖ ਜੇ ਅਕਾਲ ਪੁਰਖ ਸਤਿਗੁਰੂ ਜੀ ਆਪ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਸਿੱਖ ਪੰਥ ਨੂੰ ਵਿਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਇਹਨੀ ਮਾਣਿਆਂ ਦੇ ਮਾਨ ਸਤਿਗੁਰੂ ਨਿਤਾਣਿਆਂ ਦੀ ਦਾਨ ਨੇ ਹੋਗਿਆਂ ਦੀ ਓਰ ਨੇ ਆਸਰਿਆਂ ਦੇ ਆਸਰੇ ਸੱਜੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਗੁਰੂ ਜੀ ਆਪ ਜੀ ਦੇ ਪਾਵਨ ਪੁੱਤਰ ਜਨਮ ਕਮਲਾਂ ਚ ਅਰਦਾਸ ਬੇਨਤੀ ਪ੍ਰਾਰਥਨਾ ਚੌਧਰੀ ਆਪ ਜੀ ਦਾ ਪ੍ਰਮਾਣ ਹੈ ਜੇ ਹਾਜ਼ਰੀ ਵਿਖਿਆ ਤੇ ਹਾ ਹੁਕਮ ਕਮਾਏ ਕੱਲੇ ਆਵੇ ਨਾਨਕਾ ਸਦੇ ਉੱਠੀ ਜਾਏ ਜੋ ਆਇਆ ਸੋ ਚਲ ਸੀ ਸਭ ਕੋਈ ਆਈ ਵਾਰੀ ਅਤੇ ਮਾਂ ਬਾਪਾਂ ਅਨੁਸਾਰ ਮਰਨ ਲਿਖਾਏ ਮੰਡਲ ਮੈਂ ਆਈ ਆਪ ਜੀ ਦੇ ਦਰ ਘਰ ਦੇ ਸੇਵਕ ਸਤਿਕਾਰ ਯੋਗ ਸਰਦਾਰ ਸੁਰਜੀਤ ਸਿੰਘ ਸਜੀਵਤਾ ਜੀਓ ਜਿਤਨੇ ਗੁਰ ਸਵਾਸ ਬਖਸ਼ ਕੀਤੇ ਸਨ ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਹੁਕਮ ਆਇਆ ਹੁਕਮ ਸਿਰ ਮੱਥੇ ਦੇ ਮਨ ਦੇ ਅਕਾਲ ਚਲਾਣਾ ਕਰਕੇ ਸਤਿਗੁਰੂ ਜੀ ਉਹਨਾਂ ਦੀ ਆਤਮ ਸ਼ਾਂਤੀ ਦੇ ਲਈ ਉਹਨਾਂ ਦੇ ਸਾਰੇ ਪਰਿਵਾਰ ਨੇ ਇਕੱਤਰ ਹੋ ਕੇ ਆਪ ਜੀ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਕੇ ਪਵਾ ਕੇ ਪਰਸੋ ਰੋਈ ਤੋਂ ਧੁਰਕੀ ਬਾਣੀ ਆਈ ਜਿਨ ਸਗਲੇ ਜਿਨ ਤੁਰਿਆ ਜਪਾ ਜਾਪ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਪ੍ਰਵਾਸ ਆਪ ਜੀ ਦੀ ਮਹਾਨ ਕਿਰਪਾ ਮੈਂ ਆਰੰਭ ਹੋਈ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਸੰਪੂਰਨ ਭੋਗ ਪਾਏ ਗਏ ਉਪਰੰਤ ਆਪ ਜੀ ਦੇ ਪਵਿੱਤਰ ਸਥਾਨ ਤੇ ਸਰਦਾਰ ਸੁਰਜੀਤ ਸਿੰਘ ਜੀ ਦੇ ਆਤਮ ਸ਼ਾਂਤੀ ਦੇ ਲਈ ਦੁਪਹਿਰ ਵੇਲੇ ਦੇ ਦੀਵਾਨ ਸਜਾਏ ਗਏ ਸਜੇ ਹੋਏ ਦੀਵਾਨਾਂ ਅੰਦਰ ਵੈਰਾਗਮਈ ਇਲਾਹੀ ਬਾਣੀ ਦੇ ਕੀਰਤਨ ਛੇ ਪੌੜੀਆਂ ਨਾਲ ਸਾਹਿਬ ਦੇ ਜਾਪ ਹੋਏ ਸਤਿਗੁਰੂ ਜੀਓ ਆਪ ਜੀ ਦੀ ਪਵਿੱਤਰ ਗੁਰਬਾਣੀ ਦੇ ਕੀਰਤਨ ਕਰਦੇ ਹਾਂ ਗੁਰਬਾਣੀ ਦਾ ਆਦਰ ਸਤਿਕਾਰ ਕਰਦੇ ਹਾਂ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਅਣਜਾਣ ਸੇਵਕ ਬੱਚੇ ਜਾਣ ਕਿਵਾਂ ਕਰਨਾ ਅੱਗੋ ਤੋਂ ਸ਼ੁੱਧ ਗੁਰਬਾਣੀ ਪੜ੍ਹਨ ਦੀ ਗੁਰਬਾਣੀ ਦਾ ਆਦਰ ਸਤਿਕਾਰ ਕਰਨ ਦੀ ਸਮਰੱਥ ਬਖਸ਼ਣੀ ਗੁਰਬਾਣੀ ਪੜ੍ਹੀ ਸੁਣੀ ਆਪਣੇ ਦਰ ਦੇ ਪ੍ਰਵਾਨ ਕਰਨ ਇਸ ਗੁਰਬਾਣੀ ਦਾ ਭਾਵ ਗੁਰਮੁਖ ਪਰਿਵਾਰ ਆਈਆਂ ਹੋਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਕਦਮ ਕਦਮ ਲੇਖੀ ਦਿਲਾਉਣਾ ਤਿਲ ਪਲ ਭੇਟਾ ਪ੍ਰਵਾਨ ਕਰਨੀ ਧਰਮ ਪ੍ਰੋਨਾਮ ਦਾਨ ਗੁਰਸਿੱਖੀ ਦਾਨ ਭਰੋਸਾ ਦਾਨ ਬਖਸ਼ ਕਰਨਾ ਸਤਿਗੁਰੂ ਜੀ ਸੇਵਕ ਪਰਿਵਾਰ ਆਈਆਂ ਹੋਈਆਂ ਸੰਗਤਾਂ ਦੀ ਅਰਦਾਸ ਬੇਨਤੀ ਹੈ ਸੰਬਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ ਦੇਹੋ ਸਜਨ ਆਸੀਸ ਲੀਆਂ ਜਿਉਂ ਹੋਵੇ ਸਹਿਬ ਸਿਉ ਮੇਲ ਸਤਿਗੁਰੂ ਜੀ ਆਪ ਜੀ ਦੇ ਗੱਲ ਭਾਰਤ ਦੇ ਸੇਵ ਸਤਿਕਾਰ ਜੋ ਸਰਦਾਰ ਸੁਰਜੀਤ ਸਿੰਘ ਜੀ ਸਤਿਗੁਰੂ ਜੀ ਇਹਨਾਂ ਪਾਸੋਂ ਆਪਣੇ ਜੀਵਨ ਕਾਲ ਵਿੱਚ ਵਿਚਰਦਿਆਂ ਹੋਇਆਂ ਜਾਣੇ ਅਣਜਾਣੇ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ ਅਣਜਾਣ ਸੇਵਕ ਬੱਚੇ ਜਾਣ ਕਿਵਾਂ ਕਰਨਾ ਸਤਿਗੁਰੂ ਜੀ ਇਹਨਾਂ ਭੁੱਲਾਂ ਗਲਤੀਆਂ ਨੂੰ ਨਾ ਚਿਤਾਰਦਿਆਂ ਹੋਇਆਂ ਪਿਛਲੇ ਔਗਣ ਬਖਸ਼ ਲਏ ਰੱਬ ਆ ਗਏ ਮਾਰਗ ਪਾਵੇ ਪਿਛੜੀ ਹੋਈ ਰੂਹ ਆਤਮਾ ਨੂੰ 84 ਦੇ ਗੇੜ ਤੋਂ ਬਚਾ ਕੇ ਆਵਾਗਮਨ ਤੋਂ ਰਹਿਤ ਕਰਦਿਆਂ ਹੋਇਆਂ ਸਜੀਵ ਕਾਲੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨਾ ਪਿੱਛੇ ਪਰਿਵਾਰ ਨੂੰ ਸਾਕ ਸੰਬੰਧੀਆਂ ਨੂੰ ਬੱਚੇ ਬੱਚੀਆਂ ਨੂੰ ਭਾਣਾ ਮੰਨਣ ਦੀ ਸਮਰੱਥਾ ਬਖਸ਼ ਕਰਨੀ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਰਹਿਮਤ ਭਰਿਆ ਹੱਥ ਰੱਖਣਾ ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ ਸੁੱਖਾਂ ਦੇ ਪ੍ਰਵੇਸ਼ ਕਰਨੇ ਘਰ ਵਿੱਚ ਸੁੱਖ ਸ਼ਾਂਤੀ ਦੀ ਦਾਤ ਵਰਤਾਉਣੀ ਪਰਿਵਾਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਇਤਫਾਕ ਅਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਕਰਨਾ ਸਤਿਗੁਰੂ ਜੀਓ ਦਰ ਘਰ ਦੇ ਸੇਵਕ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਦੇ ਨਿਮਿਤ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਵਸਤਰ ਬਿਸਤਰਾ ਆਦਿ ਘਟਾਵਾਂ ਅਤੇ ਬੇਅੰਤ ਬੇਅੰਤ ਮਾਇਆ ਉਦਾਸ ਪੇਟਾ ਹਾਜ਼ਰ ਹੋਈ ਸਿੱਖਾਂ ਦੇ ਖਜ਼ਾਨੇ ਮਜ਼ਬੂਤ ਕਰਨੇ ਦੇਸਾਂ ਪ੍ਰਦੇਸਾਂ ਵਿੱਚ ਸਹਾਇਤਾ ਕਾਰੋਬਾਰਾਂ ਚ ਵਾਧੇ ਖੁੱਲੇ ਖਜ਼ਾਨੇ ਬਖਸ਼ ਕਰਨੇ ਕਮਾਈਆਂ ਚ ਬਰਕਤਾਂ ਪਾਉਣੀਆਂ ਅਤੇ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ ਕਰਨਾ ਪਿਆਰੇ ਪਿਆਰੇ ਬੱਚਿਆਂ ਦੇ ਸੀਸ ਤੇ ਮਿਹਰ ਭਰਿਆ ਰਹਿਮਤ ਭਰਿਆ ਰੱਖਣਾ ਵੱਡੀ ਵੱਡੀ ਆਰਜੂ ਮਾਤਾ ਪਿਤਾ ਦੇ ਆਗਿਆਕਾਰੀ ਸਪੁੱਤਰ ਬਣਾਉਣੇ ਦੇਸ਼ ਕੌਮ ਦੀ ਸੇਵਾ ਗੁਰਸਿੱਖੀ ਜੀਵਨ ਦੀਆਂ ਦਾਤਾਂ ਵਿਦਿਆ ਦੀਆਂ ਦਾਤਾਂ ਬਖਸ਼ ਕਰਕੇ ਬੱਚਿਆਂ ਨੂੰ ਕਿਰਤਾਰਤ ਕਰਨਾ ਹਰ ਪ੍ਰਕਾਰ ਸਹਾਇਤਾ ਕਰਨੀ ਕਰੋ ਕਿਰਪਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰਕੇ ਸੇਵਕ ਪਰਿਵਾਰ
आईया हुई संगत करतार करो हुक्म नामे ते चलन ते आग्या बख्शिश करो सही संत प्यारे मिलो जिन्हां दे मिलदियां आप जी दा पवित्र नाम जित आवे नानक नाम चढ़दी कला तेरे का खालसा वाहिगुरु जी की फतेह दोहरा गया कही अकाल के तब जलायो सब सिखन को हुक्म है गुरु मान्यो गुरु ग्रंथ जी मान्यो पटगुरा की जो प्रभ को मिल को जाए कुछ शब्द में राज करेगा खालसा या की रहेगा द्वार होए सब मिलेगी बजे चरण जो द्वार होए सब मिलेगी बजे चरण जो बोले बिगड़े
ਜੋ ਪ੍ਰਭ ਗੁਣ ਗਾਵੈ ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲਾ ਜਾਓ ਚਲਾ ਜਾਓ।